ਵਿਧਾਨਸਭਾ ਚੋਣਾਂ 2017 ਦੌਰਾਨ ਕੈਪਟਨ ਅਮਰਿੰਦਰ ਸਿੰਘ ਵੱਲੋਂ ਲੋਕਾਂ ਨੂੰ ਸੰਬੋਧਨ ਕਰਨ ਦੌਰਾਨ ਆਪਣੇ ਹੱਥ ਵਿੱਚ ਗੁਟਕਾ ਸਾਹਿਬ ਫੜ ਕੇ ਵਾਅਦਾ ਕੀਤਾ ਗਿਆ ਸੀ ਕਿ ਸਾਡੀ ਸਰਕਾਰ ਆਉਣ 'ਤੇ ਪੰਜਾਬ ਵਿੱਚੋਂ ਨਸ਼ੇ ਨੂੰ 1 ਮਹੀਨੇ ਦੇ ਅੰਦਰ ਅੰਦਰ ਖਤਮ ਕਰ ਦਿੱਤਾ ਜਾਵੇਗਾ। ਪਰ ਕਾਂਗਰਸ ਸਰਕਾਰ ਦੇ 2.5 ਸਾਲ ਬੀਤ ਜਾਣ ਦੇ ਬਾਵਜੂਦ ਪੰਜਾਬ ਵਿੱਚ ਨਸ਼ੇ ਦਾ ਕਾਰੋਬਾਰ ਪਹਿਲਾਂ ਨਾਲੋਂ ਵੀ ਤਰੱਕੀਆਂ 'ਤੇ ਚੱਲ ਰਿਹਾ ਹੈ ਅਤੇ ਪੰਜਾਬ ਪੁਲਿਸ ਵੱਲੋਂ ਨਸ਼ੇ ਦੇ ਕਾਰੋਬਾਰ ਵਿੱਚ ਸ਼ਾਮਲ ਵਿਅਕਤੀਆਂ ਨੂੰ ਫੜਿਆ ਜਾ ਰਿਹਾ ਹੈ। ਉੱਥੇ ਹੀ ਤਾਜ਼ਾ ਹਾਲਾਤ ਇਹ ਹਨ ਕਿ ਜ਼ਿਲ੍ਹਾ ਮੋਗਾ ਦੇ ਪਿੰਡ ਨੂਰਪੁਰ ਹਕੀਮਾਂ ਵਿੱਚ ਕੁਝ ਵਿਅਕਤੀਆਂ ਵੱਲੋਂ ਸ਼ਰੇਆਮ ਨਸ਼ਾ ਵੇਚਣ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਪਿੰਡ ਦੇ ਲੋਕਾਂ ਵੱਲੋਂ ਨਸ਼ਾ ਵੇਚਣ ਆਏ ਨਸ਼ੇੜੀਆਂ ਨੂੰ ਫੜ ਕੇ ਨਸ਼ੇ ਦੇ ਸੌਦਾਗਰਾਂ ਦੇ ਨਾਮ ਪੁੱਛੇ ਜਾਣ 'ਤੇ ਉਹਨਾਂ ਨੇ ਪਿੰਡ ਦੇ ਕੁਝ ਮੋਹਤਬਾਰ ਵਿਅਕਤੀਆਂ ਦੇ ਨਾਮ ਲੈ ਕੇ ਸਭ ਨੂੰ ਹੈਰਾਨ ਕਰ ਦਿੱਤਾ। ਨਸ਼ੇ ਦੇ ਵੇਚਣ ਦੇ ਇਸ ਕੰਮ ਵਿੱਚ ਜਿੱਥੇ ਆਦਮੀਆਂ ਨੂੰ ਪ੍ਰਧਾਨ ਸਮਝਿਆ ਜਾਂਦਾ ਹੈ, ਉੱਥੇ ਹੀ ਔਰਤਾਂ ਵੀ ਨਸ਼ੇ ਦੇ ਕਾਰੋਬਾਰ ਨੂੰ ਫੈਲਾਉਣ ਵਿੱਚ ਪਿੱਛੇ ਨਹੀਂ ਹਨ। ਇਸ ਨਸ਼ੇ ਦੇ ਕਾਰੋਬਾਰ ਵਿੱਚ ਪੜ੍ਹੇ ਲਿਖੇ ਅਤੇ ਬੇਰੁਜ਼ਗਾਰ ਨੌਜਵਾਨ ਲੜਕੇ ਲੜਕੀਆਂ ਵੱਡੀ ਗਿਣਤੀ ਵਿੱਚ ਸ਼ਾਮਲ ਹੋ ਰਹੇ ਹਨ। ਆਓ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ। ਨਿੰਦਰ ਦੀਆਂ ਕੁੜੀਆਂ ਤੋਂ ਕਿੰਨੇ ਦਾ ਲਿਆ? 200 ਹੈ। 200 ਟੀਕਾ ਲਾ ਲਿਆ? ਲਾ ਲਿਆ। ਦਾਂ ਤੋਂ ਕਿੰਨੇ ਦਾ ਲਿਆ ਸੀਗਾ? 200। ਕਿਹਦੇ ਕੋਲ ਲਿਆ? ਨਿੰਦਰ ਦੀਆਂ ਕੁੜੀਆਂ ਤੋਂ। ਨਿੰਦਰ ਦੀਆਂ ਕੁੜੀਆਂ ਕੋਲ ਕਿਹਦੇ ਕੋਲ ਲਿਆ? ਬੋਲਦਾ ਨੀ ਤੇਰੇ ਲੱਫੜ ਵੱਜਣਗੇ ਨਹੀਂ ਤਾਂ ਬੋਲ। ਜੋਗੇ ਕੋਲ ਜੀ। ਕਿਹੜੇ ਜੋਗੇ ਤੋਂ? ਉਹ ਪਰਾਂ ਜਿਹੜਾ ਸਾਈਡ ਤੇ ਘਰ ਹੈ ਜੀ। ਕਿੱਥੇ? ਬਾਹਰਲੀ ਸਾਈਡ। ਕਿੰਨੇ ਦਾ ਲੈ ਕੇ ਆਇਆ? 100 ਦਾ ਜੀ। ਆਹ ਖਾ ਰਹੇ ਹਰ ਰੋਜ਼ ਲੈ ਕੇ ਆਉਣਾ ਵਾ? ਹੱਥ ਹੀ ਫੜ। ਨਹੀਂ ਜੀ, ਅੱਜ ਹੀ ਆਏ ਆ ਜੀ। ਤਾਂ ਪਿੰਡ ਖੜੇ ਆ ਸ਼ੇਰਪੁਰਾ ਜੀ। ਸ਼ੇਰਪੁਰਾ ਜੀ। ਰੋਜ਼ ਤਾਂ ਕਦੀ ਨਹੀਂ ਆਏ ਜੀ। ਕਿਹਦੇ ਕੋਲ ਲੈਣਾ? ਤੇ ਤੇਰਾ ਕੀ ਜਾਣਾ ਵਾ? ਨਾਜਰ ਤੋਂ ਲੈਨੇ ਆ। ਕਿੱਥੇ ਘਰ ਉਹਦਾ? ਵਿਚਲੀ ਗਲੀ ਚ ਭਾਜੀ। ਕਿੰਨੇ ਦਾ ਲਿਆਉਣਾ ਰੋਜ਼ ਦੇ ਕੋ? 600 ਰੁਪਏ ਦਾ। 600 ਦਾ ਆ ਗਿਆ ਮੇਰੇ ਯਾਰ। ਦੱਸ ਜੀ, ਮੈਂ ਝੂਠ ਮਾਰਿਆ? ਨਾ ਦੱਸ ਨਾ ਦੱਸ ਨਾ ਦੱਸ ਜੀ ਤਾਂ ਉਹਦਾ ਨਾ ਠੀਕ ਆ। ਉਹ ਡਰਾਈਵਰ ਜੀ ਰੱਖਿਆ ਉੱਤਰ ਵਾਲਾ ਇੱਕ ਮੁਕਾ ਰੇ ਪੰਚ ਦੇ ਸਾਈ ਦਾ ਮੁੰਡਾ, ਨੰਦੂ ਦਾ ਮੁੰਡਾ, ਸਰਪੰਚ ਦੇ ਸਾਈ ਦਾ ਮੁੰਡਾ, ਬਿੱਲਿਆ ਬਿੱਲੇ ਵੱਜਦੇ 300 ਦਾ। ਇਸ ਵੀਡੀਓ ਸੰਬੰਧੀ ਮੋਗਾ ਦੇ SPD ਹਰਿੰਦਰਪਾਲ ਸਿੰਘ ਪਰਮਾਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਇਸ ਵੀਡੀਓ ਸੰਬੰਧੀ ਜਾਣਕਾਰੀ ਦਿੰਦਿਆਂ ਕਿਹਾ ਇਹ ਜਿਹੜੀ ਨੂਰਪੁਰ ਹਕੀਮਾਂ ਦੀ ਵੀਡੀਓ ਵਾਇਰਲ ਹੋਈ ਹੈ, ਉਹਦੇ ਵਿੱਚ ਸਾਡੇ DSP ਸਾਹਿਬ ਨੇ ਜਾ ਕੇ ਪਿੰਡ ਦੇ ਲੋਕਾਂ ਨਾਲ ਕੰਟੈਕਟ ਕੀਤਾ ਸੀ। ਉਹਨੇ ਸਮਾਜ ਸੇਵੀ ਜਿਹੜੇ ਲੋਕ ਹੈਗੇ ਆ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਆਉਣ ਜਾਣ ਵਾਲੇ ਬੰਦੇ ਨੂੰ ਪੁੱਛਿਆ ਕਰੋ ਵੀ ਕਿੱਥੋਂ ਆਏ ਕਿੱਥੋਂ ਨਹੀਂ ਆਏ ਹੈ, ਅਤੇ ਸਮਝਾ ਕੇ ਉਹਨਾਂ ਨੂੰ ਕਿਹਾ ਸੀ ਵੀ ਜੇ ਕੋਈ ਬੰਦਾ ਸਾਹਮਣੇ ਆਉਂਦਾ ਕਿਸੇ ਦਾ ਨਾਂ ਤਾਂ ਮੈਨੂੰ ਦੱਸਿਆ ਕਰੋ। ਪਰ ਉਹਨਾਂ ਲੋਕਾਂ ਨੇ ਇਹ ਵੀਡੀਓ ਵਾਇਰਲ ਕਰ ਦਿੱਤੀ ਗਈ ਹੈਗੀ। ਉਸ ਤੋਂ ਬਾਅਦ ਹੀ ਇਹ ਵੀਡੀਓ ਵਾਇਰਲ ਹੋਣ ਕਰਕੇ ਹੀ ਇਹ ਜਿਹੜੇ ਲੋਕ ਹੈਗੇ ਆ ਘਰੋਂ ਭੱਜ ਗਏ। ਇਹਦੇ ਸੰਬੰਧ ਵਿੱਚ ਅਸੀਂ ਸਵੇਰੇ ਇਸ ਪਿੰਡ ਦੀ ਸਰਚ ਕਰਾਈ ਸੀ, ਜਿਹਦੇ ਵਿੱਚ ਇਹ ਬੰਦੇ ਸਾਨੂੰ ਨਹੀਂ ਮਿਲੇ। ਅਤੇ ਸਰ, ਇਹ ਜਿਹੜੀ ਵੀਡੀਓ ਚੱਲ ਰਹੀ ਹੈ, ਇਹ ਇਹਦੀ ਪੁਸ਼ਟੀ ਪੁਲਿਸ ਕਰਦੀ ਹੈ ਕਿ ਇੱਥੋਂ ਦੀ ਇਹ ਹੈ? ਹਾਂ, ਇਹ ਗੱਲ ਠੀਕ ਹੈ ਕਿ ਨੂਰਪੁਰ ਹਕੀਮਾਂ ਦੇ ਨੇੜੇ ਦੀ ਹੀ ਹੈਗੀ ਹੈ ਵੀਡੀਓ। ਅਤੇ ਜਿਹੜੇ ਬੰਦੇ ਨਾਮ ਲੈ ਗਏ ਸੀ, ਉਹਦੇ 'ਚ ਦੱਸਿਆ ਵੀ ਇਸ ਬੰਦੇ ਤੋਂ ਅਸੀਂ ਲੈ ਕੇ ਆਏ ਹਾਂ, ਪੁਲਿਸ ਨੇ ਛਾਪੇਮਾਰੀ ਕੀਤੀ, ਇਸ ਤੋਂ ਪਹਿਲਾਂ ਪੁਲਿਸ ਨੂੰ ਇਸ ਬਾਰੇ ਨਹੀਂ ਪਤਾ ਸੀਗਾ ਜੀ? ਪੁਲਿਸ ਨੂੰ ਪਤਾ ਹੁੰਦਾ ਹੈ, ਉਹ ਪੁਲਿਸ ਨੇ ਹੋਰ ਪਿੰਡ ਜਿਹਦੇ ਪਿੱਛੇ ਲੱਗੇ ਹੁੰਦੇ ਆ ਉੱਧਰ ਵੀ ਚੱਲ ਜਾਂਦੇ ਆ। ਇਹ ਵਾਰੀ ਵਾਰੀ ਇਹ ਸਾਰਾ ਕੰਮ ਅਸੀਂ ਕਰਦੇ ਹੈਗੇ ਹਾਂ ਇਹਨੂੰ, ਲੇਕਿਨ ਠੰਡੇ ਵਾਸਤੇ 'ਚ ਨਹੀਂ ਸੀ ਪਾਇਆ ਆ। ਅਤੇ ਉਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਅਸੀਂ ਜ਼ਰੂਰ ਸਭ ਤੋਂ ਪਹਿਲਾਂ ਇਹ ਪਿੰਡ ਚੁਣਿਆ ਸੀ। ਇਸ ਤੋਂ ਪਹਿਲਾਂ ਅਸੀਂ ਪਿੰਡ ਦੌਲੇਵਾਲ ਚੁਣਿਆ ਸੀ, ਉੱਥੇ ਅੱਜ ਜਾਣਾ ਸੀ, ਪਰ ਵੀਡੀਓ ਦੇ ਕਰਕੇ ਹੀ ਅਸੀਂ ਸਵੇਰੇ ਨੂਰਪੁਰ ਹਕੀਮਾ ਜਿਹੜਾ ਹੈ ਉਹਨੂੰ ਸਰਚ ਕੀਤਾ। ਤੇ ਕੀ ਬਰਾਮਦਗੀ ਹੋਈ ਸਰ ਉਤੋਂ? ਕੁਛ ਹੋਇਆ ਜੀ? ਨਹੀਂ, ਬਰਾਮਦਗੀ ਨਹੀਂ ਹੋਈ ਕੋਈ, ਕਿਉਂਕਿ ਜਿਨ੍ਹਾਂ ਦੀ ਵੀਡੀਓ ਵਾਇਰਲ ਹੋਈ ਸੀ ਜਾਂ ਹੋਰ ਲੋਕ ਜਿਨ੍ਹਾਂ ਨੂੰ ਇਹ ਵੀਡੀਓ ਮਿਲ ਗਈ ਸੀ ਜਾਂ ਪਤਾ ਲੱਗ ਗਿਆ ਸੀ, ਉਹ ਬਿਲਕੁਲ ਫਰਾਰ ਹੋ ਗਏ ਆ ਘਰਾਂ ਦੇ ਵਿੱਚ। ਮੋਗਾ ਤੋਂ ਪੱਤਰਕਾਰ ਹਰਪਾਲ ਸਹਾਰਨ ਦੀ ਰਿਪੋਰਟ।